कोई हैगी जित वड्डी पर इहदे पिछे नाल आए लिख के दे अजे भी भाई तीन साल बाद लागू कर लियो फिर उड्डी गल ही बनती है। ठीक है घोल दे विच पड़ा दे विच मोड़ा लिया जा सकता है ये भराओ ते भैणो चर्चे है इतू गांह वाली गल भी सुनन नूं मिली है पिछले दिनों दे विच भी चंगा जिहड़े तिन्नां चों एक नूं रद्द करा लो दो बरकरार रहण दिओ जानी देखो मेरे कहण दा मतलब गल दा कित्थों तक जांदे है भी कुछ ना कुछ पैर धरा रह जे एडा वड्डा दबा है मोदी ते उन्हां कारपोरेट घराणियां दा भी कुछ ना कुछ रहण दिओ ते नाल ओह दलीलां दिंदे आ साडे आगूआं नूं भी सानूं 20 साल हो गए लग्गिआं नूं असीं आ दिन लैके आंदे आ इत्थे लैके आंदे आ इन्हां गल्लां नूं लागू करन वास्ते असीं थोड़ा थोड़ा गाहां वधे आ आए इकदम इहदे ते काटा किवें ला दईए। सो इस करके ये गल्लां तुसीं बुझणियां ते ओह गल्लां नूं पूरी तरह रद्द करता पिछले दिनों दे जिहड़े मैं को कट्ठ गिणिया पिछले रैली तो पहला परसों एक पत्रकार ने अपने सूबा प्रधान नूं फोन किया कहिंदा जी इंटरव्यू करनी है वह कहिंदा भी कर ला इंटरव्यू चो तो सवाल खड़ा करता है कहिंदा जिहड़ा कुछ आए प्रचार चल रहा तुहाडे वाली कल वाली रैली उस चलते मोर्चे नूं कमजोरा नहीं करूगी जिहड़ा दिल्ली च मोर्चा चली जांदा वह कहिंदा भी किवें करूगी कट्ठ तां कहिंदा तुसीं इत्थे करी जांदे हो तां अपने सूबा प्रधान ने ठोक के जवाब दित्ता कहिंदा कट्ठ असीं पंजाब चों करना है ते इत्थों कट्ठ वधा के होर दिल्ली नूं लैके जाणा है ना कि दिल्ली वाले मोर्चे चों कट्ठ मोड़ के लिआउणा है तुसीं बंदा भेज दिओ कहिंदा साडी टिकरी बार्डर ते चलदी आ स्टेज ते उदो फिर तुलना कर लियो टिकरी च भी कट्ठ उदू वध होऊ जोश वध होऊ ते साडी बरनाले वाली तुसीं अखी देख लियो ते अज जे सोशल मीडिया ते देखदे हो दोनों फोटो बराबर आउंदियां सोशल मीडिया ने प्रचार किए आ भी आ टिकरी दी स्टेज ते भी किसानां मजदूरां दा भैणां दा जोश बरकरार है ते बरनाले वाली रैली दी रिपोर्ट करके तुहानूं गिणती दा हिसाब नहीं लग्गिया हुण हुण भला गिणती दा हिसाब तुसीं किवें लाओ पहला तो वह गल ठोस पई है कि जिहड़ा 9 लख फुट स्केयर वर्क कवर किया नहीं सच आता किसी को गल ठीक है क्योंकि 9 लख फुट स्केयर का मतलब बनता है ठोस अंकड़ा अपने को एवें कदे अपनेरे च तीर नहीं मारे जिथे मर्जी तुसी इत्थे मिल लो 4 फुट च बंदा बहिंदा एक चार छपेरा मिल लो जिथे बैठे हो 4 फुट एक बंदा लहिंदा बैठदा ते मामा भैणा 3 फुट च बह जांदियां इन्हां दा मिल लो क्योंकि संघणियां बहिंदियां नेड़े बहिंदियां तुसीं मिलले बहिंदे हो इन्हां नूं भी जे छड्ड लईए 4 फुट नूं तुसीं उह 9 लख नाल गुणा कर लो इहदा मतलब बनदा है भी 2.25 लख बंदे दे कट्ठ दा तां साडा उह पंडाल दा घेरा बनदा जिहड़ा मिणिया होया है इहनूं किवें कोई तुछड़ा दूगा इहतों बिना जिहड़े पासे तों आए है जाम लगे रहे आ रात तक सानूं फोन आई गए आ भी उधरों धौले तों लैके बरनाले तक जाम आ भी लंघण नूं थाहे नहीं दूजे पासे बठिंडे तों भी आई जिहड़ी वड्डी हाईवे है उत्थे भी कहिंदे वड्डे वड्डे जाम है दूजे जिहड़ी सारियां साइडां तों ही ते लोग आए कहिंदे सुणे गए भी वड्डा हिस्सा रैली च पहुंच ही नहीं सकिया हुण फिर इहदे नाल हिसाब ला लो तुसीं एक पम्मी अंकड़ा भुगता के गई है तुहानूं भी 50 क्विंटल चाह पत्ती लग गई हुण एक बंदा दिन च किन्नी पींदा जे 2-3 ग्राम ही पीओ भैणा वध तों वध 50 ग्राम तों वध चाह नहीं पींदा 5 क्विंटल तां कही आहो जिहड़ी जे एक बंदा 50 ग्राम चाह पीवे इहदे नाल अंकड़ा बणाओ मैं तां ऐ कहिंदा भी कट्ठ दा हिसाब लाउणा है 5 क्विंटल हुण तुसीं ला लो हिसाब किन्ने बंदयां ने पीती हो इहदा अंदाजा कदे इत्थे ऐ भी लगता रहा पहले समां दे विच असीं इतिहास दे विच पढ़ते रहे हां भी फलाने लंगर दे विच
बाकी गल्लां छड्ड दो, इन्ने क्वांटल नून लगता है क्योंकि नून घट तो घट पैंदा ना सब्जी च, भी इहदा अंदाजा कहला तुसीं ला लो किन्ने क्वांटल च किन्ना नून पैंदा, किन्नी सब्जी बन गई, किन्ने लोकां ने खाधी। सो इस करके भरावो ओ गल्लां तुसीं झूठ करतियां सारियां, उन्हां दा जिहड़ा कूड़ प्रचार सी मोदी हुकूमत दा ਉਹ ਧੋ ਕੇ ਰੱਖਤਾ। ਜਿਹੜਾ ਕਹਿੰਦੇ ਸੀ ਇਹ ਤਾਂ ਜਿਹੜਾ ਮੋਰਚਾ ਕਮਜ਼ੋਰ ਪੈ ਗਿਆ, ਇਹ ਮੋਰਚੇ 'ਚ ਗਿਣਤੀ ਘਟ ਗਈ, ਇਹ ਮੋਰਚੇ ਦੇ ਨਾਲ ਹੁਣ ਲੋਕ ਤਾਂ ਰਹੇ ਨਹੀਂ। ਸੋ ਇਸ ਕਰਕੇ ਗੱਲਾਂ ਕੀ ਦਿਖਾਉਂਦੀਆਂ, ਲੱਖਾਂ ਦੇ ਇਕੱਠ ਹੈ ਤੇ ਉਹਦੇ ਵਿੱਚ ਗਾਹਾਂ ਵਾਲੇ ਐਲਾਨ ਕੀਤੇ ਹੈ। ਅੱਜ ਤੁਹਾਨੂੰ ਵੀ ਦੱਸਦੇ ਹਾਂ ਅਗਲੇ ਐਲਾਨ ਆ ਆਪਣੇ ਕੁਝ, ਇੱਕ ਤਾਂ ਕੱਲ ਨੂੰ ਹੀ ਚਾਚਾ ਅਜੀਤ ਸਿੰਘ ਦਾ ਜਨਮ ਦਿਹਾੜਾ ਹੈ ਜਿਹਨੇ ਪਗੜੀ ਸੰਭਾਲ ਜੱਟਾਂ ਲਹਿਰ ਚਲਾਈ ਸੀ ਤੇ ਅੱਜ ਸਾਡੀ ਪੱਗ ਥਾਂ ਥਾਂ ਰੁਲਦੀ ਹੈ। ਪਗੜੀ ਸੰਭਾਲ ਜੱਟਾਂ ਕਰਜ਼ੇ ਨੇ ਰੋਲਤੀ, ਤੇਰੇ ਵਤਨ ਦੀ ਮੰਡੀ ਵਿਦੇਸ਼ੀਆਂ ਲਈ ਖੋਲਤੀ। ਜਗਸੀਰ ਜੀ ਦਾ ਰੋਜ਼ ਕੂਕ ਕੇ ਗਾਉਂਦਾ ਹੈ, ਅੱਜ ਵੀ ਸਾਡੀ ਪੱਗ ਰੁਲਦੀ ਹੈ। ਇਸ ਪੱਗ ਨੂੰ ਸੰਭਾਲਣ ਦੀ ਲੋੜ ਹੈ, ਇਹਦੇ ਤੇ ਗੱਲਾਂ ਵੱਧ ਵਿਸਥਾਰ ਕਰਨ ਨੂੰ ਕਰਾਂਗੇ ਕਿਉਂਕਿ ਕੱਲ ਨੂੰ ਸੰਯੁਕਤ ਮੋਰਚੇ ਵੱਲੋਂ ਸਾਰੇ ਮੋਰਚਿਆਂ ਦੇ ਵਿੱਚ ਫੈਸਲਾ ਕੀਤਾ ਹੋਇਆ ਹੈ ਕਿ ਕੱਲ ਨੂੰ ਪਗੜੀ ਸੰਭਾਲ ਜੱਟਾ ਦਿਵਸ ਦੇ ਵਜੋਂ ਮਨਾਉਣਾ ਆਪਾਂ ਇਹ ਦਿਨ, ਇੱਥੇ ਆਪਾਂ ਵੀ ਮਨਾਉਣਾ ਹੈ ਤੇ ਵੱਧ ਤੋਂ ਵੱਧ ਆਪਾਂ ਇਹਦੇ ਕਿੰਨੇ ਜੋਸ਼ ਖਰੋਸ਼ ਦੇ ਨਾਲ ਇਸ ਦਿਨ ਨੂੰ ਮਨਾਉਣਾ ਹੈ ਤੇ ਅਸਲੀ ਐਦ ਕਰਨੇ ਹੈ ਜਿਹਦੇ ਵਿੱਚ ਵੀ ਅਸੀਂ ਪੱਗ ਨਹੀਂ ਰੋਲਣ ਦੇਵਾਂਗੇ ਸਾਡੇ ਲੋਕਾਂ ਦੀ। ਉਹ ਚਾਚਾ ਅਜੀਤ ਸਿੰਘ ਜਿਹੜਾ ਭਗਤ ਸਿੰਘ ਦਾ ਚਾਚਾ ਸੀ ਉਹਦੀ ਚਲਾਈ ਹੋਈ ਲਹਿਰ ਅੱਗੇ ਤੋਰ ਰਹੇ ਹੋ ਤੁਸੀਂ, ਤਾਂ ਇਹ ਸਾਰੇ ਬੁਲਾਰੇ ਇੱਥੋਂ ਕਹਿੰਦੇ ਵੀ ਅਸੀਂ ਉਹਨਾਂ ਭਗਤ ਸਰਾਭਿਆਂ ਦੇ ਗੁਰੂਆਂ ਪੀਰਾਂ ਦੇ ਵਾਰਸ ਹੈ, ਉਹ ਲੜਾਈ ਨੂੰ ਤੁਸੀਂ ਅੱਗੇ ਵਧਾ ਰਹੇ ਹੋ ਤੇ ਇਸ ਲੜਾਈ ਨੂੰ ਹੋਰ ਚੰਨ ਚਾਰ ਚੰਨ ਲਾਉਣ ਖਾਤਰ ਸ਼ਹੀਦ ਭਗਤ ਸਿੰਘ ਦਾ ਭਾਣਜਾ ਜਗਮੋਹਨ ਸਿੰਘ ਜਿਹੜਾ ਜਮਹੂਰੀ ਅਧਿਕਾਰ ਸਭਾ ਦਾ ਕਾਰਕੁਨ ਹੈ ਉਹ ਇਸ ਸਟੇਜ ਤੋਂ ਸੰਬੋਧਨ ਕਰਨ ਆਊਗਾ, ਉਹਦੇ ਨਾਲ ਗੱਲ ਹੋਈ ਹੈ ਕਿਉਂਕਿ ਡਿੱਕਾ ਵੀ ਕੋਈ ਹੋ ਸਕਦਾ ਪੱਕਾ ਕਹਿ ਨਹੀਂ ਸਕਦੇ, ਪਰ ਉਹਨਾਂ ਨੇ ਜਿੰਨਾ ਵਿਸ਼ਵਾਸ ਦਵਾਇਆ ਵੀ ਮੈਂ ਹਰ ਹਾਲਤ ਆਊਂਗਾ, ਉਹ ਜਗਮੋਹਨ ਸਿੰਘ ਪ੍ਰੋਫੈਸਰ ਜਗਮੋਹਨ ਸਿੰਘ ਨੇ ਇੱਥੋਂ ਸੰਬੋਧਨ ਕਰਨਾ ਤੁਹਾਨੂੰ ਪੂਰੇ ਵਿਸਥਾਰ ਦੇ ਨਾਲ ਉਸ ਲਹਿਰ ਦਾ ਪਿਛੋਕੜ ਤੁਹਾਡੇ ਅੱਗੇ ਰੱਖਣਾ। ਸੋ ਇਸ ਕਰਕੇ ਖੁੱਲ੍ਹ ਕੇ ਵਿਚਾਰਾਂ ਉਹਦੀਆਂ ਸੁਣਾਂਗੇ ਕੱਲ੍ਹ ਨੂੰ। ਅਗਲਾ 26 ਤਰੀਕ ਨੂੰ ਪੂਰੇ 3 ਮਹੀਨੇ ਹੋ ਜਾਣੇ ਹੈ, 27 ਤਰੀਕ ਨੂੰ ਪਹਿਲੇ ਆਪਣਾ ਐਲਾਨ ਆਇਆ ਹੋਇਆ ਹੈ ਵੀ ਇਹਨਾਂ ਮੋਰਚਿਆਂ ਤੇ ਵੱਡੇ ਇਕੱਠ ਕਰਨੇ ਹੈ ਤੇ ਖਾਸ ਕਰਕੇ ਕੱਲ ਬਰਨਾਲੇ ਦੀ ਧਰਤੀ ਤੋਂ ਆਪਣੀ ਜਥੇਬੰਦੀ ਨੇ ਨੌਜਵਾਨਾਂ ਨੂੰ ਐਲਾਨ ਕੀਤਾ ਹੈ ਕਿਉਂਕਿ ਇੱਕ ਛੋਟਾ ਹਿੱਸਾ ਉਹ ਕੂੜ ਪ੍ਰਚਾਰ ਉਹ ਵੀ ਲੱਗਿਆ ਹੋਇਆ ਕਾਰਨ ਵੀ ਨੌਜਵਾਨ ਤਾਂ ਨਿਰਾਸ਼ ਹੋ ਗਏ ਕਿਉਂਕਿ ਬੁੱਢੇ ਗਾਂਹ ਨਹੀਂ ਤੁਰਦੇ। ਉਹ ਜਿਨ੍ਹਾਂ ਨੇ ਉਹ ਚੀਜ਼ਾਂ ਹਜੇ ਵੀ ਮੈਂ ਤੁਹਾਨੂੰ ਬਣਾ ਕੇ ਗਿਆ ਵਿੱਚ ਪਈਆਂ ਵੀ ਕਿਵੇਂ ਨਾ ਕਿਵੇਂ ਅੱਗੇ ਸੰਭਲ ਗਏ ਇਹ 26 ਵਾਲੇ ਚ, ਹੁਣ ਕੋਈ ਇਹਨਾਂ ਤੋਂ ਵੱਡਾ ਕੁਛ ਕਰਾ ਦੇਈਏ ਤੇ ਘੋਲ ਨੂੰ ਕਰਾਹੇ ਪਾਜੇ ਉਹ ਗੱਲ ਦਿਖਾਉਣੀ ਹੈ। 27 ਤਰੀਕ ਨੂੰ ਵੱਡੇ ਕਾਫਲੇ ਪਿੱਛੇ ਹੁਣੇ ਤੋਂ ਹੀ ਤੁਸੀਂ ਲਾਓ ਸੁਨੇਹੇ ਇੱਥੇ ਆਪਣੇ ਕਾਫਲੇ ਪਹੁੰਚਣੇ ਚਾਹੀਦੇ ਆ ਵੱਡਾ ਇਕੱਠ, ਉਹ ਜਿਹੜਾ ਮੋਦੀ ਦਾ ਭਰਮ ਆ ਉਹਦੇ ਇੱਥੋਂ ਵੀ ਤੋੜ ਦੇਣਗੇ। ਅਗਲਾ ਉਦੋਂ ਐਲਾਨ ਹੈ 8 ਮਾਰਚ ਨੂੰ ਔਰਤ ਕੌਮਾਂਤਰੀ ਦਿਵਸ ਮਨਾਇਆ ਜਾਂਦਾ ਜਾਣੀ ਔਰਤਾਂ ਦਾ ਦਿਹਾੜਾ। ਜਿਵੇਂ ਆਪਾਂ ਪਹਿਲਾਂ ਵੀ ਕਿਹਾ ਵੀ ਇੱਕ ਪਾਸੇ ਉਸ ਦਿਹਾੜੇ ਨੂੰ ਮਨਾਉਣ ਖਾਤਰ ਇਹ ਲਟੇਰੇ ਹਾਕਮ ਰਾਜਕਰਤਾ ਲੋਕ ਵੀ ਮਨਾਉਂਦੇ ਆ ਉਹਨਾਂ ਦਿਹਾੜਿਆਂ ਨੂੰ, ਜਿਵੇਂ ਸ਼ਹੀਦਾਂ ਦੇ ਦਿਹਾੜੇ ਵੀ ਮਨਾਉਂਦੇ ਆ, ਇਹ ਇੱਕ ਪਾਸੇ ਲੋਕ ਸ਼ਹੀਦਾਂ ਦਾ ਦਿਹਾੜਾ ਮਨਾਉਂਦੇ ਆ ਆਪਾਂ ਵੀ ਮਨਾਇਆ। ਕੱਲ ਹੀ ਸਾਧੂ ਸਿੰਘ ਤਖਤੂਪੁਰੇ ਦਾ ਦਿਹਾੜਾ ਮਨਾ ਕੇ ਹਟੇ ਆ ਆਪਾਂ। ਸੋ ਇਸ ਕਰਕੇ ਸਾਡਾ ਮਨਾਉਣ ਦਾ ਅਰਥ ਹੋਰ ਹੈ ਕਿਉਂਕਿ ਅਸੀਂ ਉਹਨਾਂ ਸ਼ਹੀਦਾਂ ਦੇ ਪਾਏ ਹੋਏ ਪੂਰਨਿਆਂ ਤੇ ਚੱਲਣ ਦਾ ਪਰਨ ਕਰਦੇ ਹਾਂ, ਉਹਨਾਂ ਦੇ ਰਹਿੰਦੇ ਕਾਜਾਂ ਨੂੰ ਪੂਰਾ ਕਰਨ ਵਾਸਤੇ ਜ਼ਿੰਦਗੀਆਂ ਲਾਉਣ ਵਾਸਤੇ ਐਦ ਕਰਦੇ ਹਾਂ। ਇਹ ਕਹਿੰਦੇ ਨਹੀਂ ਸਾਡਾ ਅਮਲ ਪਿਆ, ਜੇ ਇੱਥੇ ਲੜਾਈ ਲੈ ਕੇ ਆਉਂਦੀ ਹੈ। ਪਰਸੋਂ ਸਾਧੂ ਸਿੰਘ ਦੀ ਜੀਵਨੀ ਨਾਲ ਜੋੜ ਕੇ ਤੁਹਾਨੂੰ ਦੱਸਿਆ ਗਿਆ
ਵੀ ਜੇ ਸਾਡਾ ਸਾਧੂ ਸਿੰਘ ਤਾਕੂਪੁਰਾ ਹਜੇ 11 ਸਾਲਾਂ ਦਾ ਹੋਇਆ ਤੇ ਹਜੇ ਇਹਨੇ ਗੱਭਰੂ ਤਾਂ ਹੋਣਾ ਹੈ, ਜਦੋਂ ਗੱਭਰੂ ਹੋ ਗਿਆ ਫੇਰ ਕਿਵੇਂ ਕੰਬਣੀ ਛੇੜਨੀ ਹੈ ਨਾ ਹਾਤਮਾ ਨੂੰ। ਇਸ ਕਰਕੇ ਅਸੀਂ ਉਹਨਾਂ ਸਾਡੇ ਸ਼ਹੀਦਾਂ ਦੇ ਦਿਨ ਮਨਾ ਕੇ ਉਹਨਾਂ ਨੂੰ ਆਪਦੇ ਮਨਾਂ 'ਚ ਵਸਾਉਂਦੇ ਹਾਂ ਤੇ ਉਹਨਾਂ ਦੀ ਪਾਈ ਹੋਈ ਲਹਿਰ ਪਾਏ ਹੋਏ ਪੂਰਨੇ ਉਹਨਾਂ ਨੂੰ ਅੱਗੇ ਵਧਾਉਣੇ ਆ, ਇਹ ਆਪਣੇ ਪਰਨ ਹੁੰਦੇ ਆ। ਇਸੇ ਤਰ੍ਹਾਂ ਮੈਂ ਜਿਹੜੀ ਗੱਲ ਕਰਦਾ ਸੀ ਔਰਤਾਂ ਦਾ ਕੌਮਾਂਤਰੀ ਦਿਹਾੜਾ ਜਿਹੜਾ ਮਨਾਉਂਦੇ ਆ, ਦੇਸ਼ ਦੇ ਹਾਕਮ ਬਹੁਤ ਨਕਲਾਂ ਕਰਦੇ ਆ ਉਹਦੇ ਤੇ, ਉਹ ਵੀ ਦਿਹਾੜਾ ਮਨਾਉਣਗੇ, ਉਹ ਝੂਠੇ ਸਬਜ਼ ਬਾਗ ਦਿਖਾਉਣਗੇ ਲੋਕਾਂ ਨੂੰ ਵੀ ਔਰਤਾਂ ਨੂੰ ਅਸੀਂ ਕਿੰਨੇ ਵੱਧ ਅਧਿਕਾਰ ਦਿੱਤੇ, ਔਰਤਾਂ ਨੂੰ ਕਿਵੇਂ ਤਾਂ ਚੱਕਤਾ। ਪਰ ਆ ਸਾਡੀਆਂ ਬੈਠੀਆਂ ਮਾਵਾਂ ਭੈਣਾਂ ਕਿੰਨਾ ਗਾਂ ਚੱਕਦਾ ਇਹ ਦੱਸ ਸਕਦੀਆਂ ਕਿ ਔਰਤਾਂ ਤਾਂ ਹਜੇ ਉਹ ਦੂਰੀ ਗੁਲਾਮੀ ਚੋਂ ਨਹੀਂ ਨਿਕਲਿਆ, ਨਿਕਲ ਸਕੀਆਂ ਘਰਾਂ ਦੀਆਂ ਚਾਰ ਦੀਵਾਰੀਆਂ ਚੋਂ। ਇੱਕ ਆ ਥੋਡੀ ਲਹਿਰੀ ਹੈ, ਕਿਸਾਨ ਲਹਿਰੀ ਹੈ, ਜਿਹਨੇ ਇਹਨਾਂ ਨੂੰ ਉਧਰੋਂ ਕੱਢ ਕੇ ਲਿਆਂਦੇ ਸੰਘਰਸ਼ਾਂ ਦੀ ਕੁਝ ਪਾਣ ਲਾਈ ਹੈ, ਇਹਨਾਂ ਗੱਲਾਂ ਤੋਂ ਜਾਗਰੂਕ ਕੀਤਾ ਤੇ ਨਹੀਂ ਤਾਂ ਸਾਡੇ ਦੇਸ਼ ਦੇ ਹਾਕਮ ਤਾਂ ਉਹਨਾਂ ਨੇ ਆਹ ਪਵਾਈ ਤੋਂ ਹੋਈਆਂ ਗੱਲਾਂ ਵੀ ਭਾਈ ਔਰਤਾਂ ਨੂੰ ਤਾਂ ਘਰ ਦਾ ਭੇਤ ਨਹੀਂ ਦੇਈਦਾ ਹੁੰਦਾ, ਔਰਤ ਤਾਂ ਜੇ ਸੂਈ ਨਾ ਘਰ ਪੱਟਣ ਲੱਗ ਜੇ ਪੱਟ ਦਿੰਦੀ ਆ, ਬੰਦਾ ਭਾਵੇਂ ਕਹੀ ਨਾ ਪੱਟੇ ਤਾਂ ਵੀ ਨਹੀਂ ਪੱਟੀਦਾ। ਕਿੱਧਰ ਨੂੰ ਜਾਂਦੀਆਂ ਇਹ ਗੱਲਾਂ, ਔਰਤਾਂ ਦੀ ਗਿੱਚੀ ਪਿੱਛੇ ਮੱਤ ਹੁੰਦੀ ਹੈ। ਕਿੰਨੇ ਤਖਾਲਸਾਂ ਦੇ ਨਾਲ ਇਹਨਾਂ ਸਾਡੀਆਂ ਮਾਵਾਂ ਭੈਣਾਂ ਨੂੰ ਜੋੜਿਆ ਤੇ ਅਸੀਂ ਇਹ ਪੰਜਾਬ ਦੇ ਵਿੱਚ ਗੱਲਾਂ ਸੁਣਦੇ ਹਾਂ, ਜਿੱਥੇ ਦੂਜੇ ਪਾਸੇ ਸਾਡੇ ਰਹਿਬਰਾਂ ਨੇ ਸਾਡੇ ਗੁਰੂਆਂ ਨੇ ਗੁਰਬਾਣੀ ਦੇ ਵਿੱਚ ਦਰਜਾ ਸੌ ਕਿਉਂ ਮੰਦਾ ਆਖੀਆ ਜਿੱਤ ਜੰਮੇ ਰਾਜਾਨ, ਆਹ ਦਰਜਾ ਸਾਡਾ ਬਾਬਾ ਨਾਨਕ ਸਾਡੀਆਂ ਮਾਵਾਂ ਭੈਣਾਂ ਨੂੰ ਦੇ ਕੇ ਗਿਆ ਤੇ ਸਾਡੇ ਦੇਸ਼ ਦੇ ਹਕਮ ਕਹਿੰਦੇ ਆ। ਜੇ ਕਿਤੇ ਆ ਗੱਲ ਕਰ ਲਈਏ ਭੈਣਾਂ ਵਾਲੀ ਗੱਲ, ਆਮ ਤੌਰ ਤੇ ਵੀ ਸਾਡੇ ਕਹਾਵਤਾਂ ਬਣੀਆਂ ਹੋਈਆਂ ਵੀ ਫਲਾਣਾ ਤਾਂ ਬਹੂਆਂ ਤੋਂ ਚੋਰ ਮਰਾਉਂਦਾ ਹੈ, ਕਿਉਂ ਭਾਈ ਬਹੂਆਂ ਚੋਰ ਨਹੀਂ ਮਾਰ ਸਕਦੀਆਂ, ਡੰਗ ਲੈ ਕੇ ਕਿੱਥੋਂ ਕਿੱਥੇ ਨਹੀਂ ਖੜ ਸਕਦੀਆਂ ਉਹ। ਜਾਣੀ ਮੇਰਾ ਕਹਿਣ ਦਾ ਮਤਲਬ ਆਹ ਤਖਾਲਸਾ ਆਹ ਕਹਾਵਤਾਂ ਸੋਚ ਸਮਝ ਕੇ ਸਾਡੀ ਇਹ ਔਰਤ ਜਾਤੀ ਨੂੰ, ਸਾਡੀਆਂ ਮਾਵਾਂ ਭੈਣਾਂ ਨੂੰ, ਸਾਡੀਆਂ ਉਹਨਾਂ ਸ਼ੇਰਨੀ ਬੱਚੀਆਂ ਨੂੰ ਨੀਵਾਂ ਦਿਖਾਉਣ ਖਾਤਰ ਸਾਡੇ ਮਨਾਂ ਦੇ ਵਿੱਚ ਉਹਨਾਂ ਨੇ ਕੁੱਟ ਕੁੱਟ ਭਰੀਆਂ ਪਈਆਂ ਹੁਣ ਤੱਕ, ਤੇ ਉਹਨਾਂ ਨੇ ਇੱਕ ਮੰਤਰੀ ਦਿਹਾੜਾ ਮਨਾ ਕੇ ਹੋਰ ਕੁੱਟ ਕੁੱਟ ਭਰਨਾ ਹੁੰਦਾ, ਆਪਦਾ ਉਹਨੂੰ ਸਿੱਧਾ ਕਰਨਾ ਹੁੰਦਾ। ਅਸੀਂ ਇੱਕ ਮੰਤਰੀ ਦਿਹਾੜਾ ਮਨਾ ਕੇ ਅਸੀਂ ਇਹਨਾਂ ਦੇ ਗੁਣਾਂ ਨੂੰ ਉਚਾਉਣਾ ਹੁੰਦਾ ਵੀ ਔਰਤਾਂ ਦੇ ਵਿੱਚ ਕਿੰਨੀ ਸ਼ਕਤੀ ਹੈ, ਇਹਨਾਂ ਦੇ ਵਿੱਚ ਕਿੰਨਾ ਵੱਧ ਜੋਸ਼ ਹੁੰਦਾ ਹੈ, ਇਹ ਕਿੰਨੇ ਧੜੱਲੇ ਨਾਲ ਲੜ ਸਕਦੀਆਂ। ਆ ਤੁਸੀਂ ਸਾਰੇ ਬੈਠੇ ਹੋ, ਹਜੇ ਬਰਾਬਰ ਨਹੀਂ ਹਿੱਸਾ, ਰੋਜ਼ ਇੱਥੋਂ ਗਿਣਤੀ ਹੁੰਦੀ ਹੈ ਵੀ ਇਹ ਘੱਟ ਤੋਂ ਘੱਟ ਉੱਠਦੀਆਂ, ਜਦੋਂ ਆ ਕੇ ਬਹਿ ਜਾਂਦੀਆਂ ਇੱਥੇ ਜੱਚਦੀਆਂ ਜੱਚ ਕੇ ਬਹਿੰਦੀਆਂ, ਇਹਨਾਂ ਦਾ ਪਹਿਲਾ ਗੁਣ ਹੈ। ਦੂਜਾ ਗੁਣ ਸਾਡੇ ਆਮ ਕਹਾਵਤ ਵੀ ਇਹਨਾਂ ਨੂੰ ਚੁਗਲੀ ਕਰਨ ਦੀ ਆਦਤ ਹੁੰਦੀ ਹੈ, ਸਾਡੇ ਵੀਰ ਕਹਿ ਦਿੰਦੇ ਆ, ਮੈਂ ਉਦਾਹਰਣ ਆਮ ਹੀ ਦਿੰਦਾ ਹੁੰਦਾ। ਸਾਡੀ ਭੈਣ 4 ਜਾਂ 5 ਕਿਲੋਮੀਟਰ ਇੱਕ ਭੈਣ ਦੇ ਨਾਲ ਬੱਸ ਤੇ ਸਫ਼ਰ ਕਰ ਲਏ ਫਲਾਨੇ ਅੱਡੇ ਤੋਂ ਫਲਾਨੇ ਅੱਡੇ ਤੱਕ, 4 ਕਿਲੋਮੀਟਰ ਦਾ 4 ਮਿੰਟਾਂ ਦਾ ਸਫ਼ਰ ਬਣਦਾ ਹੈ, 4 ਮਿੰਟਾਂ ਦੇ ਵਿੱਚ ਉਹਦਾ ਅੱਗਾ ਪਿੱਛਾ ਫਰੋੜ ਕੇ ਇੱਕ ਦੂਜੇ ਨਾਲ ਸਕੀਰੀ ਕੱਢ ਲੈਂਦੀਆਂ ਵੀ ਤੇਰੇ ਕਿੱਥੇ ਪੇਕੇ ਆ, ਕਿੱਥੇ ਨਾਨਕੇ ਆ, ਕਿੱਥੇ ਜਾਣਾ, ਕਿੱਥੋਂ ਆਈ ਹੈ। ਇਹਦਾ ਮਤਲਬ ਨੇੜਤਾ ਵਧਾਉਂਦੀਆਂ, ਇਹ ਇੱਕ ਦੂਜੇ ਦੀ ਸਾਂਝ ਵਧਾਉਂਦੀਆਂ, ਇੱਕ ਦੂਜੇ ਦੀ ਜਾਣ ਪਛਾਣ ਵਧਾਉਂਦੀਆਂ, ਇਹ ਕੰਮ ਬੰਦੇ ਨਹੀਂ ਕਰਦੇ। ਸੋ ਇਸ ਕਰਕੇ ਇਹਨਾਂ ਦਾ ਪਹਿਲਾ ਗੁਣ ਹੈ। ਤੇ ਜੇ ਪਿੰਡਾਂ ਦੇ ਵਿੱਚ ਵੀ ਪ੍ਰਚਾਰ ਕਰਨ ਤੁਸੀਂ ਇਹਨਾਂ ਨੂੰ ਲਾ ਦਿਓ, ਇਹਨਾਂ ਬਾਰੇ ਕਹਾਵਤ ਆ ਇੱਕ ਵੀ ਬੁੜੀਆਂ ਤਾਂ ਭਾਈ ਕਾਮਬੱਤੀ ਫੇਰ ਦਿੰਦੀਆਂ, ਵਾਕਈ ਫੇਰਦੀਆਂ ਕਾਮਬੱਤੀ, ਇਹ ਕੰਨੋ ਕੰਨ ਗੱਲ ਪਹੁੰਚਾਉਂਦੀਆਂ ਗਾਹਾਂ ਘਰਾਂ ਦੇ ਵਿੱਚ, ਤੇ ਸਾਡੇ ਕੋਲ ਇਹਨਾਂ ਦੇ ਤਜਰਬੇ ਹੈ ਜਿਹੜੇ ਕਦੇ ਸਾਨੂੰ ਔੜਦੇ ਨਹੀਂ ਹੁੰਦੇ, ਸਾਡੀਆਂ ਮਾਵਾਂ ਭੈਣਾਂ ਉੱਥੋਂ ਕੱਢ ਕੇ ਲਿਆਉਂਦੀਆਂ ਥੱਲੇ ਉਹ ਗੱਲਾਂ। ਮੇਰੇ ਯਾਦ ਆ ਜਦੋਂ ਜੇਠੂ ਕੇ ਕਾਂਡ ਵਾਪਰਿਆ, ਪੁਲਿਸ ਨੇ ਘੇਰਾ ਪਾਇਆ ਹੋਇਆ ਸੀ, ਜੇਠੂ ਕੇ ਪਿੰਡ ਪੂਰੀ ਤਰ੍ਹਾਂ ਘੇਰਿਆ ਹੋਇਆ ਸੀ, ਲਛਮਣ ਸਿੰਘ ਸੇਵੇ ਵਾਲਾ ਮਜ਼ਦੂਰਾਂ ਦਾ ਆਗੂ ਇੱਧਰੋਂ ਲਾਇਆ ਹੋਇਆ ਸੀ ਵੀ ਯਾਰ ਮਜ਼ਦੂਰਾਂ ਨੂੰ ਲਾਮਬੰਦ ਕਰੋ, ਕਿਉਂਕਿ ਜਿਹੜੇ ਉੱਥੇ ਸ਼ਹੀਦ ਹੋਣ ਵਾਲੇ ਮਜ਼ਦੂਰਾਂ ਦੇ ਮੁੰਡੇ ਸੀ, ਕਿਤੇ ਉਹ ਮਜ਼ਦੂਰਾਂ ਦੇ ਪਰਿਵਾਰ ਡੋਲ ਨਾ ਜਾਣ। ਨਾਲ ਦੂਜਾ ਗੱਲ ਇਹ ਹੈ ਵੀ ਕਿਸਾਨ ਆਗੂਆਂ 'ਤੇ ਇਹਨਾਂ ਨੇ ਸ਼ਿਕੰਜਾ ਕਸਿਆ ਹੋਇਆ ਹੈ। ਮੈਂ ਗੱਲ ਨੂੰ ਸ਼ੋਰਟ ਕਰਾਂ, ਪੁਲਿਸ ਦਾ ਪੂਰਾ ਘੇਰਾ ਪਾਇਆ ਹੋਇਆ ਪਿੰਡ ਨੂੰ,
ਤੇ ਨੌਜਵਾਨ ਸਾਡੇ ਆਗੂ ਰਾਏ ਮਸ਼ਵਰਾ ਕਰਦੇ ਆ ਕੋਈ ਰਾਏ ਮਸ਼ਵਰਾ ਕਰਦੇ ਕਰਦੇ ਲਛਮਣ ਨੂੰ ਪਿੰਡੋਂ ਬਾਹਰ ਜਾਣ ਦੀ ਲੋੜ ਪੈਗੀ ਤੁਰਤ ਉਹ ਵਿਉਂਤਾ ਬਣਾਈ ਜਾਂਦੇ ਆ ਵੀ ਯਾਰ ਕਿਵੇਂ ਜਾਇਆ ਜਾਵੇ ਪੁਲਿਸ ਤੋਂ ਵੀ ਬਚ ਕੇ ਲੰਘਣਾ ਨਾਕੇ ਥਾਂ ਥਾਂ ਹੈ ਜੇ ਫੜਿਆ ਗਿਆ ਹੋਰ ਨੁਕਸਾਨ ਹੋ ਜੂ ਮੇਨ ਬੰਦੇ ਪਹਿਲਾਂ ਹੀ ਅੰਦਰ ਬੈਠੇ ਹੈ ਤਾਂ ਸਾਡੀ ਇੱਕ ਬੁੱਢੀ ਮਾਈ ਮਜ਼ਦੂਰਾਂ ਦੇ ਵਿਹੜੇ ਚੋਂ 80 ਸਾਲ ਦੀ ਕਹਿੰਦੀ ਪੁੱਤ ਗੱਲ ਕੀ ਆ ਮੈਨੂੰ ਦੱਸੋ ਮਾੜਾ ਜਾ ਤੁਹਾਨੂੰ ਰੌਲਾ ਕੀ ਪੈ ਗਿਆ ਉਹ ਕਹਿੰਦੇ ਰੌਲਾ ਦਾ ਕੁਛ ਨਹੀਂ ਬੇਬੇ ਮੁੰਡੇ ਨੇ ਬਾਹਰ ਜਾਣਾ ਸੀਗਾ ਪੁਲਿਸ ਦੇ ਨਾਕੇ ਸਖ਼ਤ ਕਸੇ ਹੋਏ ਆ ਬਾਹਰੋਂ ਮੁੜ ਕੇ ਵੀ ਛੇਤੀ ਆਉਣਾ ਕੋਈ ਸਕੀਮ ਸੋਚਦੇ ਵੀ ਕਿਵੇਂ ਜਾਇਆ ਜਾਵੇ ਉਹ ਬਾਹ ਕਫੜੇ ਕਹਿੰਦੀ ਮੇਰੇ ਮਗਰ ਲੱਗੋ ਤੁਸੀਂ ਛੱਡੋ ਇਹਦਾ ਕਿਹੜਾ ਮੁੰਡਾ ਟੂਚਰ ਜਿਹਾ ਲਾ ਹੱਲਦਾ ਉਹਨੂੰ ਕਹਿੰਦੀ ਆਪਦੀ ਬੋਲੀ 'ਚ ਬੋਲ ਕੇ ਜਾਨੀ ਪੱਗ ਲਾ ਕੇ ਰੱਖ ਪੱਗ ਲਵਾ ਦੀ ਕਹਿੰਦੀ ਆਹ ਚੱਕ ਮੇਰੇ ਪੋਤੇ ਦਾ ਮੂਕਾ ਬੰਨ ਲਾ ਮੂਕਾ ਬੰਨ ਲਾ ਮੁੰਡੇ ਨੂੰ ਕਹਿੰਦੀ ਖੋਲ ਵੇ ਮੱਝ ਮੁੰਡਿਆ ਇਹਦੇ ਮਗਰ ਲੱਗ ਜਾ ਕਹਿੰਦੀ ਮੇਰੀ ਗਰੰਟੀ ਹੈ ਜੇ ਤੈਨੂੰ ਕੋਈ ਬੁਲਾ ਜੇ ਵਾਪਸ ਮੁੜਿਆ ਜੋ ਜਾਨੀ ਆਏ ਕੱਢ ਕੇ ਸਕੀਮ ਦੇ ਨਾਲ ਬਾਹਰ ਲੈ ਕੇ ਆਉਂਦਾ ਇਹ ਸਾਡੀਆਂ ਮਾਵਾਂ ਭੈਣਾਂ ਦੇ ਗੁਣ ਹੈ ਜਿਨ੍ਹਾਂ ਨੂੰ ਅਸੀਂ ਪੈਰ ਦੀ ਜੁੱਤੀ ਕਹਿ ਕੇ ਠੁਕਰਾ ਦਿੰਦੇ ਹਾਂ ਜਾਨੀ ਮੇਰਾ ਕਹਿਣ ਦਾ ਮਤਲਬ ਉਸ ਦਿਨ ਅਸੀਂ ਆਹ ਗੱਲਾਂ 'ਚ ਤਾਰਨੀਆਂ 8 ਮਾਰਚ ਵਾਲਾ ਜਿਹੜਾ ਕੁਮੰਤਰੀ ਔਰਤ ਦਿਵਸ ਮਨਾ ਕੇ ਅਤੇ ਉਹਦੇ 'ਤੇ ਫਿਰ ਹੁਣ ਭਰਾਵੋ ਤੁਹਾਡੇ 'ਤੇ ਰਹਿੰਦੀ ਹੈ ਗੱਲ ਕਿੰਨੇ ਲੋਕਾਂ ਨੇ ਕਿੰਨੇ ਸਾਡੇ ਉਹਨਾਂ ਆਗੂਆਂ ਨੇ ਆਪਦਾ ਰਾਹ ਸਿਖਾਲਾ ਕਰਨਾ ਕਿਉਂਕਿ ਸਾਨੂੰ ਪਤਾ ਹੈ ਜਿਹੜੇ ਵੀਰ ਔਰਤਾਂ ਨੂੰ ਘੋੜਾਂ ਦੇ ਵਿੱਚ ਨਹੀਂ ਲਿਆਉਂਦੇ ਉਹਨਾਂ ਦੇ ਘਰਾਂ ਦੇ ਵਿੱਚ ਕਲੇਸ਼ ਪੈਂਦੇ ਹੈ ਕਿਉਂਕਿ ਉਹ ਲਿਆਉਂਦੇ ਨਹੀਂ ਅਤੇ ਨਾ ਆਪ ਜਾ ਕੇ ਦੱਸਦੇ ਆ ਘੋਲ ਬਾਰੇ ਸਾਡੀਆਂ ਮਾਵਾਂ ਭੈਣਾਂ ਨੂੰ ਉਹ ਫਿਰ ਸਾਡੀ ਮਾਂ ਭੈਣ ਨੇ ਜਦੋਂ ਤੁਸੀਂ ਜਾਣੋ ਬਾਹਰੋਂ ਜਾ ਕੇ ਕਹਿਣਾ ਹੀ ਆ ਵੀ ਕਿੱਥੋਂ ਆ ਗਿਆ ਵਿਹਲਾ ਭੌਂਕਦਾ ਆ ਕੇ ਤੂੰ ਹੁਣ ਤੱਤੀਆਂ ਰੋਟੀਆਂ ਭਾਲਦਾ ਹੈ ਅਤੇ ਜਿਹੜੇ ਲੈ ਆਉਂਦੇ ਉਹਨਾਂ ਦੇ ਘਰੇ ਘਰਾਂ ਦਾ ਕਲੇਸ਼ ਮੁੱਕ ਜਾਂਦਾ ਹੈ ਸਾਡੀਆਂ ਭੈਣਾਂ ਨੂੰ ਪਤਾ ਲੱਗ ਜਾਂਦਾ ਵੀ ਇਹ ਸਹੀ ਕੰਮ 'ਤੇ ਚੱਲਿਆ ਸੋ ਇਸ ਕਰਕੇ ਕਿੰਨੇ ਲਾਏ ਉਹਨੂੰ ਨਾਲ ਆਪਣੇ ਹਰੇਕ ਵਰਕਰ ਉਸ ਦਿਨ ਮੈਂ ਤੁਹਾਥੋਂ ਮੰਗ ਕਰੂੰਗਾ ਜਿੰਨੇ ਪਿੰਡ ਆਏ ਹੋ ਜਿੰਨੇ ਵਰਕਰ ਇੱਥੇ ਬੈਠੇ ਹੋ ਸਾਰੇ ਆਪੋ ਆਪਣੇ ਪਿੰਡਾਂ ਦੇ ਵਿੱਚੋਂ ਹਰੇਕ ਘਰ ਦੇ ਵਿੱਚੋਂ ਇੱਕ ਸਾਡੀ ਮਾਂ ਭੈਣ ਕਿਸੇ ਦੀ ਮਾਂ ਹੋ ਸਕਦੀ ਹੈ ਭੈਣ ਹੋ ਸਕਦੀ ਹੈ ਘਰ ਵਾਲੀ ਹੋ ਸਕਦੀ ਹੈ ਇਦੂ ਗਾਂਹ ਹੋਰ ਰਿਸ਼ਤੇਦਾਰੀ ਹੋ ਸਕਦੀ ਹੈ ਐਂ ਨਹੀਂ ਗੱਲ ਵੀ ਆਪਾਂ ਕੋਈ ਇੰਤਜ਼ਾਮ ਨਹੀਂ ਕਰ ਸਕਦੇ ਪਰ ਜੇ ਦਿਲੋਂ ਇਰਾਦਾ ਹੋ ਜੇ ਫਿਰ ਉੱਥੇ ਫਿਰ ਆ ਪਟਾਲ ਸਾਡਾ ਮਾਵਾਂ ਭੈਣਾਂ ਦਾ ਭਰਿਆ ਹੋਣਾ ਚਾਹੀਦਾ ਹੈ ਅਤੇ ਉਹਨਾਂ ਹਾਕਮਾਂ ਦੇ ਧੋਤੇ ਮੂੰਹ 'ਤੇ ਚਪੇੜ ਮਾਰਾਂਗੇ ਇਹ ਜਾਣੀ 8 ਮਾਰਚ ਦਾ ਐਲਾਨ ਹੈ ਹੁਣੇ ਤੋਂ ਤੁਸੀਂ ਤਿਆਰੀਆਂ ਕਰਨ ਲੱਗਣੀਆਂ ਐਂ ਠਰਮੇ ਦੇ ਨਾਲ ਜਦੋਂ ਘੋੜ ਲੈ ਕੇ ਜਾਵਾਂਗੇ ਗਾਹਾਂ ਹਾਕਮਾਂ ਨੂੰ ਛਿੜਨੀਆਂ ਕੰਪਨੀਆਂ ਹਾਲਤ ਭਰਾਵੋ ਇਹ ਘੋੜ ਨੇ ਕਿੱਥੇ ਲਿਆਤੀ ਸਾਰੇ ਸੂਬੇ ਉੱਠੇ ਹੋਏ ਹੈ ਹਰਿਆਣੇ ਦੇ 2-3 ਨੁਮਾਇੰਦੇ ਇੱਥੋਂ ਰੋਜ਼ ਬੋਲ ਕੇ ਜਾਂਦੇ ਹੈ ਆਪਦੇ ਤਜਰਬੇ ਸਾਂਝੇ ਕਰਦੇ ਹੈ ਅੱਜ ਵਾਲੇ ਬੁਲਾਰੇ ਨੇ ਕਿਵੇਂ ਟਿਕਾ ਕੇ ਜ਼ਿਕਰ ਕੀਤਾ ਹੈ ਵੀ ਆਹ ਕਿਸਾਨ ਜਿਹਦੇ ਮਗਰ ਪੈ ਜਾਣ ਉਹਦਾ ਬੇੜਾ ਗਰਕ ਕਿਵੇਂ ਕਰਦੇ ਹੈ ਉਹ ਹਜੇ ਅੱਡ ਮਾਮਲਾ ਉਹਦੀ ਸਮਝ ਕੱਚੀ ਹੋ ਸਕਦੀ ਹੈ ਵੋਟਾਂ ਵਾਲੇ ਮਾਮਲੇ ਪਾਸੇ ਕਿਉਂਕਿ ਉੱਧਰ ਇਸ਼ਾਰਾ ਕਰ ਗਿਆ ਵੀ ਬੰਗਾਲ ਦੇ ਵਿੱਚ ਭੇਜ ਦਿਓ ਉੱਥੇ ਭਾਜਪਾ ਨੂੰ ਨਾ ਜਿਤਾਇਓ ਠੀਕ ਹੈ ਉਹਦੇ ਖਿਲਾਫ ਗੁੱਸਾ ਨਿਕਲਣਾ ਚਾਹੀਦਾ ਭਾਜਪਾ ਦੇ ਖਿਲਾਫ ਪਰ ਸਾਨੂੰ ਠੰਡੇ ਮਨ ਦੇ ਨਾਲ ਇਹ ਵੀ ਸੋਚਣਾ ਪਊਗਾ ਵੀ ਫਿਰ ਭਾਈ ਭਾਜਪਾ ਨੂੰ ਹਰਾ ਕੇ ਦੂਜਾ ਕਿਹੜੇ ਨੂੰ ਲਿਆਉਂਗੇ ਇਹ ਤਾਂ ਉਹੇ ਜਿਹੀ ਗੱਲ ਹੀ ਹੈ ਅੱਗੇ ਬਾਗਾਂ ਦੀ ਧਾੜ ਨੂੰ ਚੁਣਨਾ ਚਿੜੀਆਂ ਨੂੰ ਹੱਕ ਚੋਣਾਂ ਦਾ ਹੁਣ ਚਿੜੀਆਂ ਨੂੰ ਕੋਈ ਹੱਕ ਦੇ ਦੇ ਵੀ ਆਹ ਬਾਜਾਂ ਦੀ ਧਾੜ ਹੈ ਜਿਹੜਾ ਮਰਜ਼ੀ ਚੁਣ ਲਓ ਤਾਂ ਸਾਰੇ ਉਹੇ ਜਿਹੇ ਹੈ ਇੱਕੇ ਦੀ ਬਾੜੀ ਇੱਕੇ ਬਾੜੀ ਦੇ ਬੱਚੇ ਹੈ ਇੱਧਰੋਂ ਵੀ ਆਪਾਂ ਨੂੰ ਖਿਆਲ ਰੱਖਣਾ ਪੈਣਾ ਠੀਕ ਹੈ ਹਜੇ ਇਹ ਦੌਰ ਚੱਲ ਰਿਹਾ ਹਰਿਆਣੇ ਵਾਲੇ ਵੀਰ ਇਹ ਵੀ ਦੱਸ ਕੇ ਗਏ ਹੈ ਵੀ ਕਿਵੇਂ ਟਿੱਬੇ ਪੱਧਰ ਕਰਕੇ ਕਿਵੇਂ ਕਿੱਥੋਂ ਇਹਨਾਂ ਨੇ ਮਹਿੰਗਾਈ ਲੈ ਕੇ ਗਏ ਹੈ ਇੱਕ ਸਾਡਾ ਬੁਲਾਰਾ ਬਰਨਾਲੇ ਵਾਲਾ ਉਹ ਅੰਕੜਾ ਪੇਸ਼ ਕਰਦਾ ਸੀ ਵੀ ਯਾਰ ਇਹ ਕਿਵੇਂ ਸਾਡੀ ਮਹਿੰਗਾਈ ਨੂੰ ਕਿੱਥੇ ਲਗਾਏ ਹੈ ਟਰੈਕਟਰ ਦੀ ਉਦਾਹਰਨ ਦਿੱਤੀ ਉਹਨੇ ਵੀ ਹੁਣ ਵੀ ਪੁਰਜਾ ਜੋੜਨਾ ਹੋਵੇ ਇਹ 2-2.5 ਲੱਖ ਤੋਂ ਵੱਧ ਨਹੀਂ ਬਣਦਾ ਮੈਂ ਕਹਿੰਦਾ ਇਹ ਤੋਂ ਵੀ ਸਸਤਾ ਬਣ ਜੂਗਾ ਕਿਉਂਕਿ ਅਸੀਂ ਸੁਣਦੇ ਰਹੇ ਹਾਂ ਬਹੁਤੇ ਵੀਰ ਜਾਣਦੇ ਹੋਣਗੇ ਸਾਡੇ ਉਹਨਾਂ ਬੁਲਾਰਿਆਂ ਦੇ ਉਹਨਾਂ ਵੇਲਿਆਂ ਦੇ ਅਸੀਂ ਛੋਟੇ ਛੋਟੇ ਹੁੰਦੇ ਸੀ ਜਦੋਂ ਦੇ ਇਸ ਲਹਿਰਾਂ 'ਚ ਆਏ ਹੋਏ ਹੈ ਹਰਦੇਵ ਬੋਹਾ ਹੁੰਦਾ ਸੀ ਮਾਨਸਾ ਵਾਲੇ ਜਾਣਦੇ ਹੋਣਗੇ ਅਤੇ ਪੁਰਾਣੇ ਬੰਦੇ ਖਾਸੇ ਜਾਣਦੇ ਹੋਣਗੇ ਸਾਂਝਾ ਬਠਿੰਡਾ ਮਾਨਸਾ ਇੱਕੋ ਜ਼ਿਲ੍ਹਾ ਹੁੰਦਾ ਸੀ ਉਦੋਂ ਜ਼ਿਲ੍ਹਾ ਪ੍ਰਧਾਨ ਵੀ ਰਿਹਾ ਉਹ ਉਦੋਂ ਬਾਅਦ ਸੂਬੇ ਦਾ ਆਗੂ ਵੀ ਰਿਹਾ ਉਹ ਉਹਨਾਂ ਵੇਲਿਆਂ ਦੇ ਵਿੱਚ ਉਦਾਹਰਨ ਦਿੰਦਾ ਹੁੰਦਾ ਸੀ ਬਾਦਲ ਕੇ ਲਾਣੇ ਦੀ ਵੀ ਬਾਦਲ ਨੇ ਕਿਹਾ ਸੀ ਮੈਂ ਸਸਤਾ ਟਰੈਕਟਰ ਦੇਊਂਗਾ ਲੋਕਾਂ ਨੂੰ ਛੋਟਾ ਟਰੈਕਟਰ ਬਣਾ ਕੇ ਦੇਊਂਗਾ ਚੀਨ ਦੀ ਤਰਜ਼ 'ਤੇ ਜਿਹੜਾ 10-12 ਹਜ਼ਾਰ 'ਚ ਮਿਲ ਜਾਊਗਾ
फिर तुसी खेती सौखी कर लोगे। ओह अंकड़िया समेत कहिंदा मैं दिल्ली तो इन्ने का बाडी खरीद लिया फलानी मैसी फरगूशन की इन्ने की बन जाती है, इन्ने नवे टायर ले लो ते ओदे विच जिहड़ा इंजन रखना सिर्फ जिहड़ा क्लोज करता इंजन है 10-12 पावर का वह उदो 12,000 का हुंदा सी। वह 12,000 का इंजन रख के 2-3,000 उत्ते ला के 15,000 का ट्रैक्टर तैयार कर दिंदा सी। ऐ खड़ा हुण भी कर सकदे हो तुसी जे तेरे अंकड़िया नूं कहो। ते नाल ओह इह कहिंदा रिहा वी आह ट्रैक्टर तैयार हो गया, तुसी देखिया होना सरताज ट्रैक्टर उहनां वेलिआं च छोटा ट्रैक्टर सिर्फ यही सी, ओह क्रॉस करता इंजन वो 10-12 का कुछ नहीं होर, दूजा टायर टप्पे वह लाए गए ना वो सिर्फ 12-13,000 का तैयार होंदा सी। ते उन्हां वेलिआं च उहदी कीमत 65,000 हो गई सी जदों किसानां ने खरीदना सी, जानी 5-6 गुणा उन्हां दिनां दे विच उन्हां ने जिहड़ी स्कीम च लिया के भेजिआ इन्ने गुणा वह ठगी मार गए। जानी ऐ साडे नाल ठगियां वजदियां है, इस करके असीं रात नूं उठ के नहीं खांदे, साडे बुलारे रोज गिणदे है। इत्थे पिछले दिनां दे विच मैं एक बुलारा बोलदा सुनिया कर्जे वाले मामले ते गल्लां वी यार असीं सुणदे रहे हैं, जदों कर्जे दा दौर वध सी तां साडे विरोधी धिरां इह प्रचार करदियां सी वी यार कर्जा तां चढ़ना ही सी, जट्टां दे मुंडे तां कम्म छड्ड के पा के चिट्टे कपड़े तुरे फिरदे है। उहने वधिया उदाहरण दित्ती कि नाल ही उह ऐं वी कह दिंदे है जे किसे नूं कहना होवे विरोधी नूं वी फिर भाई जे जट्टां दे मुंडे तां चिट्टे कपड़े पा के तुरे फिरदे है फिर आ जिहड़े ढेर लगदे आ रोज अंबार लाते इत्थे तुसीं कही जांदे हो वी अनाज तां धरन नूं थाहे नहीं, इह पैदा कौण करदा है सानूं इह दसो, जट्ट ही पैदा करदे आ। असीं कदे आ जिहड़ियां इहनां दीआं हरसिमरत कौर बादल है किसे ने रोटी लई जांदी वेखी आ खेत, मैं पिछे उदाहरण बोलदा रहा जिहड़ी भट्ठल आ इहनां दी कांग्रेस दी ਉਹ ਕਦੇ ਰੋਟੀ ਲਈ ਜਾਂਦੀ ਹੈ ਵੇਖੀ ਹੈ ਕਿਸੇ ਨੇ, ਜਾਂ ਇਹ ਸੁਖਬੀਰ ਬਾਦਲ ਕਦੇ ਕਹੀ ਨਾ ਰੇਹੜੀ ਟਰਾਲੀ ਭਰਦਾ ਦੇਖਿਆ ਹੋਵੇ। ਜਾਨੀ ਇਹ ਜਿਹੜੇ ਲੋਕ ਸਾਨੂੰ ਇਹ ਗੱਲਾਂ ਕਰਦੇ ਆ ਫਿਰ ਇਹ ਤਾਂ ਦੱਸਣ ਦੀ ਕੰਮ ਖੇ ਕਰਦਾ ਕੌਣ ਹੈ, ਇਸ ਗੱਲ ਨਾਲ ਉਹਨਾਂ ਦੀ ਗੱਲ ਤਾਂ ਕੱਟੀ ਜਾਂਦੀ ਹੈ ਪਰ ਅਗਲੀ ਗੱਲ ਉਹ ਕਹਿੰਦੇ ਆ ਵੀ ਤੁਸੀਂ ਭਈਆਂ ਤੋਂ ਕੰਮ ਕਰਾਉਣ ਲੱਗ ਗਏ। ਹੁਣ ਭਈਆਂ ਵਾਲੀ ਗੱਲ ਵੀ ਦੱਸ ਗਿਆ ਬਾਈ, ਉਹ ਵੀ ਭਈਆਂ ਤੋਂ ਇਹ ਤੁਸੀਂ ਮੰਨਦੇ ਹੋ ਨਾ ਭਈਆਂ ਤੋਂ ਕੰਮ ਕਰਾਉਣ ਲੱਗ ਗਏ, ਭਈਏ ਤਾਂ ਕਰਦੇ ਆ ਫਿਰ ਉਹ ਭਈਆਂ ਦੀਆਂ ਕਾਰਾਂ ਕੋਠੀਆਂ ਕਿੱਥੇ ਆ। ਇਹ ਜਾਣੀ ਐਂ ਕਰਕੇ ਤੁਸੀਂ ਲਾਜਵਾਬ ਕਰਨ ਲੱਗ ਗਏ, ਇਹ ਤੂੰ ਗਾਹਲੀਆਂ ਗੱਲਾਂ ਜੇ ਠੋਸ ਰੂਪ ਦੇ ਵਿੱਚ ਹਜੇ ਵੀ ਆਪਾਂ ਪੁਰਾਣੀਆਂ ਹੋਊਗੀਆਂ ਭਾਵੇਂ ਇਹ ਐਂ ਕਰਦੇ ਲੋਕਾਂ ਨੂੰ ਦੱਸੀਏ। ਉਹ ਤਿੰਨ ਗੱਲਾਂ ਕਹਿੰਦੇ ਆ, ਇਕੱਲਾ ਇੱਕ ਨਹੀਂ ਵੀ ਉਹ ਤੁਸੀਂ ਕੰਮ ਛੱਡ ਗਏ, ਦੂਜਾ ਉਹ ਕਹਿੰਦੇ ਤੁਸੀਂ ਨਸ਼ੇ ਕਰਨ ਲੱਗ ਗਏ, ਤੀਜਾ ਉਹ ਕਹਿੰਦੇ ਆ ਵਿਆਹਾਂ ਸਾਹਾਂ ਤੇ ਮਰਨਿਆਂ ਪਰਨਿਆਂ ਤੇ ਖਰਚੇ ਵਾਲੇ ਕਰਨ ਲੱਗ ਗਏ, ਜਾਣੀ ਚਾਦਰ ਵੇਖ ਕੇ ਪੈਰ ਨਹੀਂ ਪਸਾਰਦੇ ਤੁਸੀਂ, ਇਸ ਕਰਕੇ ਆਪਦਾ ਅੱਡੀਆਂ ਚੱਕ ਕੇ ਫਾਹਾ ਲੈਂਦੇ ਹੋ ਤੁਸੀਂ। ਇਹ ਤਿੰਨ ਗੱਲਾਂ ਨੂੰ ਮੌਜ ਨਾਲ ਕੱਟਿਆ ਜਾ ਸਕਦਾ ਹੈ। ਪਹਿਲੀ ਗੱਲ ਇਸ ਗੱਲ ਨਾਲ ਕੱਟੀ ਗਈ ਕੰਮ ਵਾਲੀ, ਦੂਜੀ ਗੱਲ ਵੀ ਨਸ਼ਿਆਂ ਵਾਲੀ ਗੱਲ ਜਿਹੜਾ ਕਹਿੰਦੇ ਅਸੀਂ ਪ੍ਰਵਾਨ ਕਰਦੇ ਹਾਂ ਵੀ ਨਸ਼ੇ ਮਾੜੇ ਆ, ਨਸ਼ੇ ਨਾਸ਼ ਕਰਦੇ ਆ, ਪਰਿਵਾਰਾਂ ਨੂੰ ਉਜਾੜ ਦਿੰਦੇ ਆ, ਪਰ ਸਾਰੇ ਜਿੰਨੇ ਤੁਸੀਂ ਬੈਠੇ ਹੋ ਆਪਦੇ ਆਪਦੇ ਅਖਬਾਰ ਦਾ ਆਪਦੇ ਆਪਦੇ ਪਿੰਡ ਦਾ ਸਰਵੇ ਕਰ ਲਿਓ। ਸਰਵੇ ਕਰਕੇ ਇਹ ਗੱਲ ਮੈਂ ਇਨਕਾਰ ਨਹੀਂ ਕਰਦਾ ਵੀ ਨਸ਼ੇ ਕਰਕੇ ਕਿਸੇ ਪਿਓ ਦਾਦੇ ਦੀ ਢੇਰੀ ਕਿਸੇ ਨੇ ਖਰਾਬ ਕਰ ਲਈ ਹੋਊਗੀ, ਪਰ ਜਦੋਂ ਤੁਸੀਂ ਅੰਕੜਾ ਤਿਆਰ ਕਰੋਗੇ 100 ਘਰਾਂ ਦਾ ਅੰਕੜਾ ਤਿਆਰ ਕਰ ਲਓ, ਇਹਦੇ ਚੋਂ ਮੈਂ ਗਰੰਟੀ ਨਾਲ ਕਹਿ ਸਕਦੇ ਹਾਂ 2 ਜਾਂ 3 ਤੋਂ ਵੱਧ ਪਰਿਵਾਰ ਨਹੀਂ ਨਿਕਲਦੇ 100 ਮਗਰ ਜਿਨ੍ਹਾਂ ਨੇ ਨਸ਼ਿਆਂ ਕਾਰਨ ਆਪਦੇ ਪਿਓ ਦਾਦੇ ਦੀ ਢੇਰੀ ਖਰਾਬ ਕਰਤੀ ਜਾਂ ਕਰਜਾਈ ਹੋ ਗਈ। ਪਰ ਦੂਜੇ ਪਾਸੇ ਜਿਹੜਾ ਐਚ ਸ਼ੇਰ ਗਿੱਲ ਹੈ 97 ਦੇ ਵਿੱਚ ਮੈਂ ਪਹਿਲਾਂ ਵੀ ਜ਼ਿਕਰ ਕੀਤਾ ਸੀ ਸਹਿਕਾਰਤਾ ਵਿਭਾਗ ਦਾ ਆਗੂ, ਉਹਨੇ ਰਿਪੋਰਟ ਛਾਪੀ ਹੋਈ ਹੈ, ਉਹਨੇ ਆਪਦੀ ਰਿਪੋਰਟ ਦੇ ਵਿੱਚ ਦਰਜਾ ਸਰਕਾਰੀ ਰਿਪੋਰਟ ਹੈ ਇਹ ਲਿਖਤੀ ਆਈ ਹੋਈ ਵੀ ਪੰਜਾਬ ਦਾ ਕਿਸਾਨ 90% ਕਰਜ਼ਾਈ ਹੈ। ਹੁਣ ਤੁਸੀਂ ਉਹਦੇ ਨਾਲ ਜੋੜ ਲਓ, ਉਹਨੂੰ 2 ਨੂੰ ਚੱਕ ਕੇ 5 ਗੁਣਾ ਕਰ ਲਓ, 5% ਕਰ ਲਓ, 10% ਕਰ ਲਓ, 10 ਘਰ ਜੇ 100 ਦੇ ਵਿੱਚੋਂ ਤੁਸੀਂ ਪਾਸੇ ਕੱਢਦੇ ਹੋ ਫਿਰ ਉਹ ਇਹਨਾਂ ਦੇ ਹੀ ਆਪਦਾ ਹੀ ਜਿਹੜਾ ਅੰਕੜਾ ਵਿਭਾਗ ਦਾ ਅਧਿਕਾਰੀ ਆ, ਬੁੱਧੀਜੀਵੀ ਆ, ਪੱਤਰਕਾਰ ਆ, ਚੰਗਾ ਲਿਖਿਆ ਪੜ੍ਹਿਆ ਹੈ, ਉਹਦਾ ਅੰਕੜਾ 90% ਕਹਿੰਦਾ ਹੈ, ਫਿਰ ਭਾਈ 80 ਜਿਹੜੇ ਬਾਕੀ 80% ਆ ਉਹ ਕਿਉਂ ਕਰਜ਼ਾਈ ਹੋ ਗਏ, ਉਹਦਾ ਕਾਰਨ ਕੀ ਬਣੂ? ਇਹਦੇ ਨਾਲ ਕੱਟ ਸਕਦੇ ਹੋ ਤੁਸੀਂ ਵੀ ਆਹ 10 ਤਾਂ ਮੰਨ ਲਿਆ ਯਾਰ ਇਹਨਾਂ ਨੇ ਨਸ਼ਿਆਂ ਕਾਰਨ ਢੇਰੀ ਖਰਾਬ ਕਰਤੀ। ਇਸੇ ਰੂਪ ਦੇ ਵਿੱਚ ਤੁਸੀਂ ਵਿਆਹਾਂ ਸਾਹਾਂ ਤੇ ਮਰਨੇ ਪਰਨੇ ਵਾਲਾ ਅੰਕੜਾ ਕੱਢ ਲਿਓ ਤਿਆਰ,
मैनू नहीं लगता है 2-4% तो यह गल भी वध होवे जिने आई सोच के भी जब धी ध्याणी तो उधरों तां ठंडी हवा आवे साडी धी ध्याणी सौखी वसे क्योंकि अपने आम कहावत है जिहदी धी सुखी उहदे नाल सत गुणा सौखियां इस नूं सोच के भी यह करता होवे भी यार मेरे कोले भावें औखे खा लांगे खन्नी घट खा लांगे ब्याह ते धी ते जोर ला के गाह चंगा घर भाल के देना इस मनसा दे नाल उह ब्याह सहे ते वध आवदा जिहनूं आपां कहिंदे आ अड्डियां चक के आपदे विचों वाला खर्चा करता होवे ये भी 5-7 तो वध नहीं निकलते 100 मगर कढ लिओ जिन्ने मर्जी फिर उन्होंने इस गल ना झूठा ला झुठला सकते हो तुसीं भी जब थोड़ा विभाग का आगू है जिहड़ा वह ए कही जाता 90% है पता सी अपना पहले ही अपन लीकां खिंचियां होईयां कि यह घोल लम्मा चलूगा लम्मा दम रख के लड़ना पऊगा क्योंकि आपां तां पहलां इह सारा विचारिया वै इहदे मगर एडियां वड्डियां ताकतां एड्डी वड्डी नीति है हुण तक जिहड़े घोल लड़े आ पंजाब दे विच भावें इतिहास सिरजा होया तुसीं पर उन्हां नीतियां दे अंशां ते लड़ाई कीती है चाहे वह भावां दी लड़ाई सी करजे कुरकियां दे मामले सी चाहे बिजली वाले मामले सी किन्ने मामलों से घोलों की गल कर लिए जितना बहुत बड़िया जितिया हुई पर आ लड़ाई उदू इस करके वड्डी है क्योंकि हुण सीधा नीति का मत्था लग गया हुण जमा सीधा जिहड़ियां सीधियां नीतियां आउंदियां उहदे नाल मत्था लग्या होया है फिर उन्हां नीतियां नूं मोड़ा देना छोटी गल नहीं वह अमरीका चो बन के आउंदियां उत्थे बाड़नियां पैणगियां नीतियां तां तुहानूं इत्थे तां है नहीं मोदी मुद्दी का बेचारा कितने नहीं सो इस करके इन्हां नीतियां नूं मोड़ा देण खातर जो थोड़े घोल ने माहौल बनाता वह पूरा हिंदुस्तान तो उठ ही खड़िया अज एक खबर पढ़ी आ पंजाबी ट्रिब्यून दे विच तुसीं भी पढ़ लिओ पाकिस्तान दे विच अपना जिहड़ा लहिंदा पंजाब है वह कहिंदे असीं आ जिहड़ा चढ़दा पंजाब आ इहदे नाल हुण कदम मिलाउणा है 31 मार्च में उन्होंने फैसला कर लिया भी ट्रैक्टर मार्च करांगे पूरे इस जिहड़ा लहिंदा पंजाब उहदे च ते उदों अगले दिनां दे विच साडे जाम होणगे कहिंदे लम्मे इस रूप दे विच गुआंढी सूबिआं नूं छड्डदे हुण गुआंढी मुल्कां नूं जाग लाउण लाती तुहाडे इस घोल ने इह छोटियां गल्लां नहीं पाकिस्तान ने भी उठना है गुआंढी मुल्कां ने होरना भी इन्हें भी उठना है उदों फिर मोदी हुकूमत दे नक्क च दम आउणा है ते दूजे सूबे तां उठ ही रहे है बिहार वालों जिहड़िआं नूं ऐं कहिंदे हुंदे सी वी इन्हां नूं तां मत नहीं जिवें मर्जी इन्हां दा वोटां पवा लो जिवें मर्जी इन्हां दी जिंस लुट लो अज बिहार दे विच MSP दी जिहड़ी मंग आ उह जोरदार उठणी शुरू हो गई उन्हां नूं इह गल दी अकल आ गई वी जिहड़ा पंजाब ते हरियाणा MSP दी गरंटी ते लड़ रहे आ साडी MSP खोही गई असीं तां ही लुट्टे पुट्टे गए हैं बिहार दे विच जाग लग चुकी है UP वाले जिहड़े आगू आ रोज बोलदे आ अपने नालों वध इस करके कहिंदे आ इह वी MSP दी गरंटी होवे क्योंकि UP दे विच MSP दी गरंटी है नहीं चलती गल उह इस तरह जदों पूरे मुल्क दे विच इह गल्लां चलणगियां फिर उन्हां नीतियां नूं लोकां दी भी समझ आउण लगू हजे पंजाब वालिआं ने तां तुसीं सियाणले सारे इह कारपोरेट घराणे क्योंकि तुसीं तां घोल ही उत्थों शुरू करिआ जिथे 1 अक्तूबर नूं रेलां रोकण दा फैसला सी ਸਾਂਝੀਆਂ ਜਥੇਬੰਦੀਆਂ ਦਾ ਆਪਣੀ ਜਥੇਬੰਦੀ ਨੇ ਉਹਨਾਂ ਕੋਲ ਸੁਝਾਅ ਵੀ ਭੇਜਿਆ ਸੀ ਵੀ ਜਿੱਥੇ ਰੇਲਾਂ ਰੋਕਣੀਆਂ ਨਾਲ ਦੀ ਨਾਲ ਆਓ ਅੱਜ ਮੌਕਾ ਕਾਰਪੋਰੇਟ ਘਰਾਣਿਆਂ ਦੇ ਦਰ ਬੱਲਣ ਦਾ ਜਿਹਦੇ ਵਿੱਚ ਇਹਨਾਂ ਦੇ ਟੋਲ ਪਲਾਜੇ ਹੈ ਇਹਨਾਂ ਦੇ ਪੰਪ ਹੈ ਇਹਨਾਂ ਦੇ ਮੌਲ ਹੈ ਇਹਨਾਂ ਦੇ ਹੋਰ ਅਦਾਰੇ ਹੈ ਚਾਹੇ ਉਹ ਥਰਮਲ ਹੋਣ ਚਾਹੇ ਸੈਲੋ ਗੋਦਾਮ ਹੋਣ ਅਤੇ ਨਾਲ ਹੀ ਜਿਹੜੇ ਭਾਜਪਾ ਦੇ ਨੁਮਾਇੰਦੇ ਆ ਆਗੂ ਆ ਜਿਨ੍ਹਾਂ ਦੇ ਸਿਰ 'ਤੇ ਇਹਨਾਂ ਦੀ ਸਰਕਾਰ ਚੱਲਦੀ ਆ ਆਓ ਇਹਨਾਂ ਦਾ ਦਰ ਮੱਲੀਏ ਭਾਵੇਂ ਉਹਨਾਂ ਵੀਰਾਂ ਨੇ ਉਦੋਂ ਸਾਡੀ ਗੱਲ ਨਹੀਂ ਸੁਣੀ ਪਰ ਉਸ ਤੋਂ ਬਾਅਦ ਫੌਰੀ ਤੌਰ 'ਤੇ ਹੀ ਜਾਣੀ ਉਹਨਾਂ ਨੂੰ ਫੈਸਲਾ ਲੈਣਾ ਪੈ ਗਿਆ ਸਾਰੇ ਦੇ ਸਾਰੇ ਕਿ ਅਸੀਂ ਕਹਿੰਦੇ ਜੀ ਆਇਆਂ ਦੇ ਚੰਗੀ ਗੱਲ ਆ ਦੇਰ ਆਏ ਦਰੁਸਤ ਆਏ ਕਿਉਂ ਜੇ ਆਪਣੀ ਜਥੇਬੰਦੀ ਭਲਾ ਇਕੱਲਾ ਰੋਕਦੀ ਸਾਰੇ ਪੰਜਾਬ ਦੇ ਟੋਲ ਪਲਾਜੇ ਨਹੀਂ ਸੀ ਤੁਸੀਂ ਰੋਕ ਸਕਦੇ ਕਿਉਂਕਿ ਸਾਰੇ ਪੰਜਾਬ 'ਚ ਤਾਂ ਕੰਮ ਨਹੀਂ ਸੀ ਅਤੇ ਜਦੋਂ ਸਾਰੀਆਂ ਜਥੇਬੰਦੀਆਂ ਆ ਗਈਆਂ ਸਾਰੇ ਦੇ ਸਾਰੇ ਟੋਲ ਪਲਾਜੇ ਬੰਦ ਹੋ ਗਏ ਕਿੰਨੇ ਮੌਲਾਂ 'ਤੇ ਬਹਿ ਗਏ ਕਿੰਨੇ ਉਹਨਾਂ ਦੇ ਪੰਪ ਰੋਕ ਲਏ ਕਿੰਨਾ ਹੋਰ ਆ ਜਿਹੜਾ ਮੈਂ ਗਿਣਿਆ ਇਹ ਸਾਰਾ ਕੁਛ ਰੋਕ ਕੇ ਬਹਿ ਗਏ ਤੁਸੀਂ ਤਾਂ ਨਿਸ਼ਾਨਾ ਸੇਧ ਲਿਆ ਸਿੱਧਾ ਕਾਰਪੋਰੇਟ ਘਰਾਣਿਆਂ ਨੂੰ ਉਦੋਂ ਕਾ ਫਿਰ ਜਾਗ ਲੱਗ ਗਈ ਹਰਿਆਣੇ ਵਾਲਿਆਂ ਨੂੰ ਉਦੋਂ ਬਾਅਦ ਜਾਗ ਲੱਗਣ ਜਾ ਰਹੀ ਹੈ ਰਾਜਸਥਾਨ ਵਾਲਿਆਂ ਨੂੰ ਰਾਜਸਥਾਨ ਦਾ ਮੈਂ ਪਰਸੋਂ ਵੀ ਗੱਲ ਸੁਣਾਈ ਸੀ ਮੈਂ ਉਹਨਾਂ ਤੋਂ ਪੜਤਾਲ ਕੀਤੀ ਕਿਉਂਕਿ 12 ਤਰੀਕ ਨੂੰ ਸੱਦਾ ਦਿੱਤਾ ਹੋਇਆ ਸੀ ਸੰਯੁਕਤ ਮੋਰਚੇ ਦਾ
हरियाणे के सारे टोल प्लाजे फ्री है हुण भी राजस्थान के भी करने हैं राजस्थान के भी अद्धों वध जिथे लोग लामबंद है वह टोल फ्री हो चुके हैं जो भाई सारे मुल्क दे विच सारे लोग इन्हों ए पाए निकले फिर किड़े खड़ जाएंगे इतने कारपोरेट घराने कि खड़ जूगा इतने मोदी इधर नावो आप बढ़ रहे हैं इस करके एड्डी वड्डी लड़ाई है जिहड़ी तुसी सेध लई हुई है बहुत सेध दे विच सही दिशा दे विच जा रहे हो पर लोड़ होर चौकसी जी वध भी कि थोड़ी तुरी जाती गड्डी नूं कोई फेट ना मार दे ये गड्डी लीह ते चढ़ाई हुई है इनू लीहो ना ला दे कोई ये तुहाडे सारयां दी चौकसी का सवाल है तुहाडे सारयां दा दिमाग खोल के अखां खोल के दिन रात पहरेदारी का सवाल है कल्ले आगुआं दी फिक्रदारी कुछ नहीं करदी क्योंकि आगू अजे थोड़ी गिणती च आपां आगू इन्नी पहरेदारी नहीं कर सकते ते जे तुसी सारे साडियां मावां भैणां साडे वीर ये गल समझ लैण जदों माड़ी जी कोई टेढ़ी गल आउंदी है उहनू उत्थे ही नप्पदे हो फिर गां नहीं वधदी ते जे उहनां विच दी हुंदी हुंदी इधर साडे कोले आउंदी आ जदों नूं उदों नूं थल्ले अगले भी क्योंकि शैतान हुंदे आ उह बहुत तेजतार दिमाग हुंदे आ उहनां दे उह बहुत वड्डियां पढ़ाईयां करियां वा उहनां दीआं दिन रात लोगों की नब्ज से हथ रखते भी अच्छ लोग की सोचते है उदों अद्या तो थोड़ा तो हाँ करा जाते फिर जो इधरों लीडरशिप कोई इनकारा करे जो लीडरशिप इनकार करे लीडरशिप भी दुबारे दो पास फस जाती है थोड़ा दबाव भी बनता उधर वह दबाव भी बनता क्योंकि वह पत्ता ही यह जहाँ वरतद तो मेज नहीं आने देंगे सो मैं तो व्याख्या नहीं करता यदि व्याख्या करा आप मीटिंगा से क्योंकि इतने खुले तौर पर भी व्याख्या करनी ठीक भी नहीं बनती चाहे वह धर्मों का मामला है चाहे फिरकियां का मामला है चाहे पार्टियां का मामला है चाहे जातां गोतां का मामला है ये बहुत सारे बखरेवे उन्होंने लोगों ने खड़े किए हुए जान बुझ के सो इस करके इन गलों तो सारिया तो सचेत ता होवे जे टका के सारे इन्हों गलों सुनते रहेंगे तो जदों भी कोई सुनने तो बाद कोई तुहाडे मन दे विच सवाल बनता है शिकवा बनता है कोई भुलेखा खड़ा हुंदा है उस भुलेखे नूं इत्थों डायरी चो करो नोट मीटिंगां दे विच साडे कोले सवाल रखो भी प्रधान जी आह गल तुहाडी गलत है जे तुहाडी गल ठीक होई साडी गलत होई तुहानूं विश्वास दिवाउणे आ रब जिन्ना भरोसा तुहाडे ते उह गल च फर्क पावांगे जे तुहाडा भुलेखा होया फिर दलील दे नाल तुहाडा भुलेखा दूर करांगे हुण ये दोवें फायदे जथेबंदी दे होगे जे तां साडी गल गलत है थोड़ा कोई चंगा सुझाव है उहनूं असीं पल्ले बन लिया तां भी जथेबंदी का फायदा ते जे तुसीं भुलेखे चों तुहाडा भुलेखा दूर हो गया तुसीं जथेबंदी दे नेड़े लग गए वध होर जी जान नाल कम करन लग गए उस रूप च भी जथेबंदी का फायदा आएं आदान प्रदान चलूगा आएं लावांगे मोर्चे नूं सिरे आएं चलूगी लंबी लड़ाई इस करके आओ भैणों तो भरावो जिन्हें आवां सद्दियां दा तुहानूं सद्दा दित्ता आने वाले दिनों दे विच इहदे लई हुणे तो तैयारियां कसो कमर कसे कसो आपदे नाल दे नाल सांझा करो ते हर हालत जित के निकलांगे इन्हां गल्लां दे नाल ही तुहाडा सभनां दा धन्नवाद।